जी अस्सलाम वालेकुम, मैं हूँ मोहम्मद उस्मान। तो मेरा अज का व्लॉग आ कि मैं थोनों अपने पिंड के भट्ठे की सैर करवानी आ। उत्थे मैं थोनों दिखानी आ कि कच्चियां इट्टां किस तरह बन दियां भट्ठे दे विच। तो मेरे पिंड का नाम है जी चक नंबर 482 गाफबे जगरावां। जी हुण मैं पहुंचा अपने पिंड के भट्ठे ते, ते इत्थे थोनों अपने भट्ठे पिंड के भट्ठे की सैर भी करावांगे, नाले थोनों ये दसांगे कि जी इंटा साडे घरां विच इस्तेमाल हुंदियां ओ किस तरह बनदी आ। पहले कच्ची इट बनती है, मिट्टी कितों लैके आते हैं, कच्ची इट किस तरह बनती है, तो उन्होंने किस तरह पकाते हैं, तो तुम मेरे नाल आओ मैं तुम दिखाना कि सारा प्रोसीजर किस तरह होंगे। जी जी हूँ मैं अपने पिंड के एक भट्ठे पर पहुंचा। तो इतने लोग इनू कहने कच्ची इट बना रहे हैं, जी इस तों बाद बनन तों बाद जांदी आ भट्ठे दे विच पकन वास्ते। तो साढ़े को भाई है जो इन इट नू बना रहे हैं, वो किस तरह इनू बनाते हैं, मैं उन्होंने गल करदा ते नाले थोनों असीं दस्सदे आ। जाओ अस्सलाम वालेकुम, क्या हाल है जी? ठीक है ठीक है। भाई सानूं दसो आ जिहड़ी इट तुसीं बणांदे हो, हांजी, ये मिट्टी कित्थों लैके आंदे? आम मिट्टी आ जां कितों होरों मिट्टी लैके आंदे हो? ते इहदा की बणाउण दा, किस तरह बणांदे हो तुसीं? नहीं नहीं जी, ये आम मिट्टी नहीं हैगी, एक थां ते यानी कि क्यारे हैगे आ जरनैली नाल बीस लैन ला लो भी उत्थे ना बहुत आला तरीन दी मिट्टी आ। आम मिट्टी दी इट बनदी नहीं, खड़दी नहीं, यानी कि डिग जांदी आ। अच्छा अच्छा, मतलब स्पेशल मिट्टी है? हां जी, ये स्पेशल मिट्टी है जी। अच्छा, इन मिट्टी नूं की कहंदे, बलोचनी दी मिट्टी? हां जी, ये बलोचनी दी मिट्टी है जी। उत्थे यानी कि जमीन दा इक कता हुंदा जी, ओहदे विचों असीं चेक करदे हुंने आ भी कित्थों मिट्टी दी प्यारी इट बणूगी। जो मिट्टी यानी कि सही बनदी है ना जदों, हां जी, फिर इट भी बहुत अच्छे तरीके नाल आउंदी है। अच्छा, ते ये स्पेशल यानी कि असीं ओह क्यारे हैगे आ जिथों मिट्टी चेक करके बलोचनी दे नाल ओह लिया रहे हैं। सही, ते ए मिट्टी तुसीं इकट्ठी कीती हुई इत्थे लाके रखदे हो? हां जी, ये मिट्टी इकट्ठी कीती हुई है जी। आ मिट्टी असीं इस तरीके बनाउंदे आ जी। सही है। अच्छा, तुसीं तैयार करके रखी? हां जी, आ तैयार करके रखी हुई है जी। अच्छा, इस तों इहनूं कहानी बना लैंदे आ? हां जी, इहनूं इस तों बाद असीं इह कहानी बणी पई है जी। सही है। इह फिर असीं रेहड़े ते पा के लै जाणी, फिर असीं अगे इट्टां कढ़दे जी तैयार हुंदियां, फिर इत्थों तैयार हो के ते भट्ठे च जांदियां। अच्छा ठीक है। हां जी, ते तुसीं सानूं इट्टां जिहड़ियां बणियां होईयां वा सानूं बना के दिखाओगे किस तरह? हां जी, बना के दिखावांगे जी इंशाअल्लाह। जी हुण असीं देखदे आ कि इट किस तरह बणांदे ने। अच्छा, इन्हू की कहंदे आ जी? ये हैगा जी सच्चा। अच्छा सच्चा, सच्चा हैगा, इहदे उत्ते आ नंबर प्लेट लगी हुई है। अच्छा, ये मतलब 482 नंबर प्लेट है? हाँ जी। चलो सही है। ये तुसी देख सकते हो जी, एक इंट हो गई है जी तैयार। ਇਹਦੇ ਨਾਲ ਤੁਸੀਂ ਰੇਤਾ ਐਡ ਕਰ ਰਹੇ? ਹਾਂਜੀ, ਰੇਤਾ ਲੱਗੇਗੀ ਤਾਂ ਇਹ ਨਿਕਲੇਗੀ ਜੀ। ਅੱਛਾ, ਤੇ ਦਿਨ ਵਿੱਚ ਤੁਸੀਂ ਕਿੰਨੀਆਂ ਬਣਾ ਲੈਂਦੇ ਆ? ਇਹ ਇੱਕ ਮਜ਼ਦੂਰ ਜੀ 1000 ਇੱਟ ਬਣਾ ਜਾਂਦਾ ਜੀ। ਅੱਛਾ, ਮਤਲਬ ਡੇਲੀ ਦਾ ਤੁਹਾਡਾ ਟਾਰਗੇਟ ਹੈ? ਹਾਂਜੀ, ਡੇਲੀ ਦਾ ਟਾਰਗੇਟ ਆ ਸਾਡਾ ਜੀ। ਅੱਛਾ ਜੀ, ਜਿੰਨੇ ਵੀ ਲੋਕ ਆ ਉਹਨਾਂ ਨੇ ਆਪੋ ਆਪ ਉਹਨਾਂ ਦੀ ਹਿੰਮਤ ਆ ਜੀ, ਕੋਈ 500 ਪਾ ਰਿਹਾ, ਕੋਈ 1000 ਪਾ ਰਿਹਾ। ਸਹੀ ਹੈ। ਤੇ ਇਹ ਕਿੰਨੀ ਦੇਰ ਚ ਸੁੱਕ ਜਾਂਦੀ ਆ? ਇਹ ਸਰਦੀਆਂ 'ਚ ਜੀ ਕਮ ਸੇ ਕਮ 3 ਤੋਂ 4 ਦਿਨ ਲੱਗਦੇ ਆ ਜੀ ਇਦਾਂ ਫਰਸ਼ ਪੈਣ ਨੂੰ। ਅੱਛਾ, ਤੇ ਉਸ ਤੋਂ ਬਾਅਦ ਇਹ ਸੁੱਕ ਜਾਂਦੀ। ਗਰਮੀਆਂ ਨੂੰ ਇਹ ਹੈ ਕਿ ਸ਼ਾਮ ਨੂੰ ਫਰਸ਼ ਭਾਵੇਂ ਇਕੱਠਾ ਹੋ ਜਾਵੇ ਜੀ। ਇਸ ਤੋਂ ਬਾਅਦ ਫੇਰ ਭੱਠੇ ਚਲੇ ਜਾਂਦੀ ਹੈ? ਹਾਂਜੀ। ਅੱਛਾ, ਅਸੀਂ ਉਸ ਤਰ੍ਹਾਂ ਲੰਗਾਂ ਬਣਾਉਂਦੇ ਹਾਂ ਨਾ ਜੀ, ਫੇਰ ਹਾਂਜੀ ਲੰਗਾਂ ਬਣਾ ਕੇ ਫਿਰ ਉਹ ਸੁੱਕ ਜਾਂਦੀ ਅੱਛੇ ਤਰੀਕੇ ਨਾਲ। ਅੱਛਾ ਅੱਛਾ, ਫਿਰ ਯਾਨੀ ਕਿ ਉਹ ਅੱਗੇ ਭੱਠੇ ਦੇ ਵਿੱਚ ਚੱਲ ਜਾਂਦੀ ਹੈ ਜੀ ਪੱਕਣ ਵਾਸਤੇ। ਹਾਂ, ਇਸ ਤੋਂ ਬਾਅਦ ਬੰਦੇ ਤੁਹਾਡੇ ਉੱਥੇ ਲੈਂਦੇ ਭੱਠੇ ਤੇ? ਹਾਂਜੀ ਸਹੀ ਹੈ। ਚਲੋ ਜੀ, ਬਹੁਤ ਸ਼ੁਕਰੀਆ ਭਾਈ, ਬਹੁਤ ਸ਼ੁਕਰੀਆ ਜੀ। ਤੁਸੀਂ ਦੇਖਿਆ ਕਿ ਇੱਥੇ ਇੱਕ ਮਜ਼ਦੂਰ ਦੇ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਸਾਨੂੰ ਇੱਟ ਬਣਾਉਣ ਦਾ ਤਰੀਕਾ ਦੱਸਿਆ। ਉਹਨਾਂ ਨੇ ਕਿਹਾ ਕਿ ਆ ਮੇਰੇ ਪਿੱਛੇ ਜਿਹੜੀ ਤੁਸੀਂ ਮਿੱਟੀ ਦੇਖ ਰਹੇ ਹੋ, ਇਹ ਕੋਈ ਆਮ ਮਿੱਟੀ ਨਹੀਂ ਹੈ ਕਿ ਜਿਹੜੀ ਪਿੰਡਾਂ ਵਿੱਚ ਹੁੰਦੀ ਹੈ, ਇਹ ਇੱਕ ਸਪੈਸ਼ਲ ਮਿੱਟੀ ਹੈ, ਬਲੋਚਨੀ ਦੀ ਮਿੱਟੀ ਕਹਿੰਦੇ ਆ। ਤੇ ਇਹ ਉਹਨੂੰ ਲੈ ਕੇ ਆਉਂਦੇ ਆ, ਇਹਦੀ ਕਹਾਣੀ ਬਣਾਉਂਦੇ ਆ, ਫਿਰ ਇੱਟ ਇੱਥੇ ਬਣਾਉਂਦੇ ਆ। ਆ ਤੁਸੀਂ ਦੇਖ ਰਹੇ ਹੋਗੇ ਕਿ ਆ ਉਹਨਾਂ ਨੇ ਤਿਆਰ ਕੀਤੀਆਂ ਹੋਈਆਂ ਇੱਟਾਂ। ਇਹ ਮਜ਼ਦੂਰ ਦਾ ਜੀ ਟਾਰਗੇਟ ਹੁੰਦਾ ਵਾ ਕਿ ਉਹਨਾਂ ਨੇ ਇੱਕ ਦਿਨ ਦੇ ਵਿੱਚ 1000 ਇੱਟ ਤਿਆਰ ਕਰਨੀ ਆ। ਤਿਆਰ ਕਰਨ ਤੋਂ ਬਾਅਦ ਇਸ ਤਰ੍ਹਾਂ ਉਹਨੂੰ ਲਗਾ ਦਿੰਦੇ ਆ, ਇਹ ਤਕਰੀਬ 1 ਤੋਂ 2 ਦਿਨ ਦੇ ਵਿੱਚ ਸੁੱਕ ਜਾਂਦੀ ਆ। ਉਸ ਤੋਂ ਬਾਅਦ ਇਹ ਇਹਨਾਂ ਨੂੰ ਇੱਥੋਂ ਲੈ ਕੇ ਜਾਂਦੇ ਆ ਭੱਠੇ ਵਿੱਚ, ਤੇ ਨਾਲ ਹੀ ਭੱਠਾ ਵਾ, ਉੱਥੇ ਆ ਕੇ ਇਹਨਾਂ ਨੂੰ ਪਕਾਉਂਦੇ ਆ। ਉਹਦੇ ਅੱਗੇ ਆਓ ਸਾਡੇ ਨਾਲ ਤੁਸੀਂ, ਮੈਂ ਤੁਹਾਨੂੰ ਉੱਥੇ ਆ ਕੇ ਦਿਖਾਉਂਦਾ ਵਾਂ ਕਿ ਇੱਟ ਨੂੰ ਕਿਸ ਤਰ੍ਹਾਂ ਪਕਾਉਂਦੇ ਆ।
जी इट लद के लैके जा रहे जी भट्ठे दे विच। तुहानूं अगे दिखाया सी कि इट बनांदे आ, कच्ची इट उधरों लैके आए ते हुण जा रही जी भट्ठे दे अंदर, इहनूं लगा रहे आ। तुहानूं दिखाने आ असीं इह प्रोसीजर। अंदर लोग लगे हुए जी काम कर रहे आ, क्योंकि भट्ठा अग जलाउण दे दिन आए हुए उहनां दे। ਅਸੀਂ ਭੱਠੇ ਦੇ ਐਂਟਰ ਹੋ ਗਏ ਅੰਦਰ। ਅਸੀਂ ਹੈ ਤੁਸੀਂ ਦੇਖ ਰਹੇ ਹੋ ਜੀ, ਇੱਥੇ ਇੱਟਾਂ ਲੱਗ ਰਹੀਆਂ ਨੇ, ਇਹਨਾਂ ਨੂੰ ਚਿਣਿਆ ਜਾ ਰਿਹਾ। ਮੁੜ ਕੇ ਇਹ ਕੰਪਲੀਟ ਹੋਣ ਤੋਂ ਬਾਅਦ ਇਹਦੇ ਵਿੱਚ ਕੋਇਲਾ ਲਗਾਉਂਦੇ। ਅਸੀਂ ਜੀ ਇਹਨਾਂ ਨਾਲ ਗੱਲ ਕਰਕੇ ਪੁੱਛਦੇ ਹਾਂ ਜੀ ਕਿੰਨੀਆਂ ਇੱਟਾਂ ਲਗਾ ਲੈਂਦੇ ਆ, ਇਸ ਤੋਂ ਬਾਅਦ ਇਹਦਾ ਕੀ ਪ੍ਰੋਸੀਜਰ ਆ ਜੀ? ਸਲਾਮ ਅਲੈਕੁਮ, ਕੀ ਹਾਲ ਹੈ? ਠੀਕ ਹੋ? ਅੱਛਾ ਬਜ਼ੁਰਗੋ, ਦੱਸੋ ਆ ਇੱਟਾਂ ਕਿੰਨੀਆਂ ਲਾ ਲੈਂਦੇ ਹੋ ਤੁਸੀਂ? ਇਹ ਜੀ 1500 ਗੁਟਕਾ ਲੱਗ ਜਾਂਦਾ, ਕਿ ਜਿਹੜੀ ਅਸੀਂ ਦੁਆਰੇ ਦੀ ਇੱਟ ਹੁੰਦੀ ਆ, ਤੇ ਇਹਦੇ ਤੇ 2100 ਟੈਲ ਲੱਗ ਜਾਂਦੀ ਆ। ਇਹ 3500 ਇੱਟ ਇੱਕ ਪਾਵੇ ਚ ਲੱਗ ਜਾਂਦੀ ਆ। ਇਸ ਤੋਂ ਬਾਅਦ ਕੀ ਕਰਦੇ ਹੋ ਜੀ? ਇਸ ਤੋਂ ਬਾਅਦ ਜਿਹੜਾ ਜੀ ਫਿਰ ਗੁਟਕਾ ਇਕੱਲਾ ਲੱਗਦਾ। ਅੱਛਾ, ਉਹ ਲੱਗ ਜਾਂਦਾ ਜੀ 2800 2900 2800 2900 2800 ਇੱਕ ਪਾਵੇ। ਇਹ ਤੇ ਜੋ ਜੋ ਤੁਸੀਂ ਕੰਪਲੀਟ ਕਰ ਦਿੰਦੇ ਮੁਕੰਮਲ ਕਰਨ ਤੋਂ ਬਾਅਦ, ਇਹਨੂੰ ਫਿਰ ਅੱਗ ਬਾਅਦ ਚ ਲੱਗਦੀ ਹੈ? ਅੱਗ ਬਾਅਦ ਚ ਲੱਗਦੀ ਹੈ। ਅੱਛਾ, ਸਾਰਾ ਕੰਪਲੀਟ ਕਰਕੇ ਤੁਸੀਂ? ਹਾਂਜੀ, ਅਸੀਂ ਜੇ ਚਲਾ ਜਾਣਾ ਇਹ। ਹਾਂਜੀ, ਇਹ ਉਹ ਬੰਦੇ ਹੋਰ ਹੁੰਦੇ ਆ ਜਿਹੜੇ ਆਂਦੇ ਆ ਜੀ ਅੱਗ ਵਾਲੇ, ਉਹਨਾਂ ਨੇ ਆਉਣਾ ਜੀ, ਉਹਨਾਂ ਨੇ ਫਿਰ ਅੱਗ ਲਾਉਣੀ ਆ ਤੇ ਕੋਲਾ ਆ ਜਾਣਾ, ਲੱਕੜ ਆ ਜਾਣੀ ਆ, ਫਿਰ ਅੱਗ ਲੱਗਣੀ ਹੈ। ਅੱਛਾ ਅੱਛਾ, ਹਾਂਜੀ, ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ। ਤੁਹਾਨੂੰ ਦਿਖਾਉਣਾ ਵਾ ਕਿ ਭਰਾਈ ਕਰਨ ਤੋਂ ਬਾਅਦ ਅੱਗ ਦਾ ਪ੍ਰੋਸੀਜਰ ਕਿੱਥੋਂ ਸਟਾਰਟ ਹੁੰਦਾ। ਆ ਤੁਸੀਂ ਦੇਖ ਸਕਦੇ ਹੋ ਮੇਰੇ ਰਾਈਟ ਸਾਈਡ ਤੇ, ਇਹ ਆ ਜਿਹੜੀਆਂ ਇੰਟਾਂ ਜੀ ਚਿਣਾਈ ਕੀਤੀ ਹੋਈ ਆ ਪੂਰੀ, ਸਾਈ ਮਤਲਬ ਕਿ ਇਹ ਸਾਰੀ ਭਰਾਈ ਕੀਤੀ ਹੋਈ ਆ ਉਹਨਾਂ ਨੇ। ਇਹ ਜੀ ਜਿਸ ਜਗ੍ਹਾ ਤੇ ਮੈਂ ਖੜਾ ਵਾਂ ਇੱਥੇ ਸਾਰੀ, ਜਿਸ ਤਰ੍ਹਾਂ ਇਹ ਵਾਲੀਆਂ ਇੱਟਾਂ ਭਰਾਈ ਕੀਤੀ ਹੋਈ ਨਾ, ਇਹ ਸਾਰੀ ਇੱਥੇ ਇੱਟਾਂ ਆਣੀਆਂ। ਇਹ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ, ਉਹਨੂੰ ਕਹਿੰਦੇ ਭੱਠੇ ਦਾ ਗਲਾ। ਉੱਥੇ ਤੱਕ ਸਾਰੀ ਇੱਟ ਇਸ ਤਰ੍ਹਾਂ ਇਹਨਾਂ ਨੇ ਭਰਾਈ ਕਰਕੇ ਸੈੱਟ ਕਰਨੀ ਆ, ਤੇ ਮੁੜ ਕੇ ਅੱਗ ਦਾ ਜਿਹੜਾ ਪ੍ਰੋਸੀਜਰ ਇੱਥੋਂ ਸਟਾਰਟ ਹੁੰਦਾ ਵਾ। ਆਹ ਤੁਸੀਂ ਦੇਖ ਰਹੇ ਹੋ, ਇੱਥੋਂ ਅੱਗ ਸਟਾਰਟ ਹੋ ਕੇ ਮੁੜ ਕੇ ਇਹਨੂੰ ਗਰਮਾਇਸ਼ ਮਿਲਦੀ ਆ, ਫਿਰ ਇੱਟ ਪੱਕ ਜਾਂਦੀ ਆ। ਤਕਰੀਬਨ ਜਦੋਂ ਇਹ ਅੱਗ ਲਗਾਉਣੀ ਹੁੰਦੀ ਆ, ਤਕਰੀਬਨ ਉਸ ਰਾਤ ਦੇ ਵਿੱਚ 300-400 ਮਣ ਬਾਲਣ ਲੱਗ ਜਾਂਦਾ ਵਾ, ਤੇ 1 ਤੋਂ 2 ਗੱਡੀਆਂ ਕੋਇਲੇ ਦੀਆਂ ਲੱਗ ਜਾਂਦੀਆਂ। ਉਸ ਤੋਂ ਬਾਅਦ ਇਹ ਅੱਗ ਜਲਦੀ ਆ, ਜਲਣ ਤੋਂ ਬਾਅਦ ਇਹ ਇੱਟ ਪੱਕਦੀ ਆ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਜੀ ਕਿ ਇੱਟ ਨੂੰ ਕਿਸ ਤਰ੍ਹਾਂ ਲਗਾਇਆ ਜਾਂਦਾ ਪਕਾਉਣ ਵਾਸਤੇ, ਤੇ ਹੁਣ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇੱਟ ਪੱਕ ਗਈ ਹੋਈ ਆ। ਇਹ ਭਾਈ ਉਹਨਾਂ ਨੂੰ ਪੁੱਛਦੇ ਆ ਕਿ ਇਹ ਪੱਕਣ ਤੋਂ ਬਾਅਦ ਇਹਨੂੰ ਕੱਢ ਕੇ ਕਿੱਥੇ ਲੈ ਕੇ ਜਾਂਦੇ ਆ। ਸਲਾਮ ਅਲੈਕੁਮ ਜੀ। ਵਾਲੇਕੁਮ ਅਸਲਾਮ। ਪਹਿਲਾਂ ਹੁਣ ਇੱਟ ਪੱਕ ਗਈ ਆ? ਹਾਂਜੀ, ਪੱਕ ਗਈ। ਤੇ ਤੁਸੀਂ ਇਹਨੂੰ ਰੇੜੇ ਤੇ ਲੈ ਕੇ ਜਾਓਗੇ? ਬਾਹਰ ਰੇੜੇ ਤੇ ਲੈ ਕੇ ਬਾਹਰ ਲੈ ਕੇ ਜਾਣਾ, ਜਿੱਥੇ ਤੁਸੀਂ ਮਤਲਬ ਦੇਣੀ ਆ ਉਹਨਾਂ ਨੂੰ ਜਾ ਕੇ। ਹਾਂਜੀ, ਚਲੋ ਠੀਕ ਆ, ਰੱਖੋ, ਅਸੀਂ ਤੁਹਾਨੂੰ ਦੇਖਦੇ ਆ। ਇੱਕ ਮਿੰਟ ਰੁਕੀ ਸਕੇ ਇਹ ਜੀ, ਇੱਟ ਪੱਕਣ ਤੋਂ ਬਾਅਦ ਰੇੜੇ ਤੇ ਲੱਦਦੇ ਆ, ਤੇ ਇਸ ਤੋਂ ਬਾਅਦ ਇਹ ਭੱਠੇ ਤੋਂ ਲੈ ਕੇ ਆਉਂਦੇ ਬਾਹਰ। ਮੈਂ ਵੀ ਟਰਾਈ ਕਰਦਾ ਕਿ ਬਾਹਰ ਲੈ ਕੇ ਆਵਾਂ, ਦੇਖ ਲੈਂਦੇ ਕਿੰਨਾ ਔਖਾ ਇੱਥੋਂ ਬਾਹਰ ਲੈ ਕੇ ਜਾਂਦੇ ਆ ਜੀ। ਇੱਥੋਂ ਬਾਹਰ ਲੈ ਕੇ ਤੋਂ ਬਾਅਦ ਜੀ ਉਹ ਅੱਗੇ ਖੜੇ ਆ ਜੀ, ਇਹਨਾਂ ਦੇ ਖੋਤੇ ਰੇੜੇ, ਗਦਾ ਗਾੜੀ ਖੋਤਾ ਰੇੜਾ। ਇਹ ਫਿਰ ਜਿਹਨਾਂ ਲੋਕਾਂ ਦਾ ਹੁੰਦਾ ਆਰਡਰ, ਉਹਨਾਂ ਲੋਕਾਂ ਨੂੰ ਦਿੰਦੇ ਆ, ਇੱਥੇ ਰੱਖ ਦਿੰਦੇ ਆ। ਰੱਖਣ ਤੋਂ ਬਾਅਦ ਇਹਨਾਂ ਨੂੰ ਇੱਥੇ ਤਰਤੀਬ ਨਾਲ ਰੱਖ ਦਿੰਦੇ ਆ, ਤੇ ਮੁੜ ਕੇ ਉਸ ਤੋਂ ਬਾਅਦ ਜਿਹਨਾਂ ਲੋਕਾਂ ਨੂੰ ਦੇਣੀ ਹੁੰਦੀ ਇੱਟ, ਉਹਨਾਂ ਤੱਕ ਪਹੁੰਚਾ ਦਿੰਦੇ ਆ ਜੀ। ਇਹ ਜੀ ਇੱਟਾਂ ਲੱਦ ਰਹੇ ਆ, ਜਿਹਨਾਂ ਲੋਕਾਂ ਨੇ ਇਹਨਾਂ ਨੂੰ ਕਿਹਾ ਹੁੰਦਾ, ਇੱਥੋਂ ਲੱਦਣ ਤੋਂ ਬਾਅਦ ਉਹਨਾਂ ਨੂੰ ਪਹੁੰਚਾਉਂਦੇ ਆ ਉਹਨਾਂ ਦੇ ਡੇਰਿਆਂ ਤੇ, ਘਰਾਂ ਤੇ, ਜਿਹਨਾਂ ਨੂੰ ਜ਼ਰੂਰਤ ਹੁੰਦੀ ਆ। ਇਹ ਤੁਸੀਂ ਦੇਖਿਆ ਪਹਿਲੇ ਕਿ ਭੱਠੇ ਦੇ ਵਿੱਚੋਂ ਇੱਟ ਕੱਢੀ, ਕੱਢਣ ਤੋਂ ਬਾਅਦ ਉਹਨੂੰ ਰੇੜੇ 'ਤੇ ਰੱਖਿਆ ਉਹਨਾਂ ਨੇ, ਲਿਆ ਕੇ ਇੱਥੇ ਸੈੱਟ ਕਰਕੇ ਰੱਖ ਦਿੰਦੇ ਆ। ਉਸ ਤੋਂ ਬਾਅਦ ਇਹ ਲੱਦਦੇ ਆ, ਇਹਨੂੰ ਲੱਦ ਕੇ ਲੈ ਜਾਂਦੇ ਆ, ਜਿਹਨਾਂ ਨੇ ਕਿਹਾ ਹੁੰਦਾ ਉਹਨਾਂ ਨੂੰ ਜਾ ਕੇ ਦੇ ਆਉਂਦੇ ਆ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਦੋਸਤ ਲੱਗੇ ਹੋਏ ਨੇ ਕੰਮ ਕਰ ਰਹੇ ਨੇ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗਾ ਭੱਠੇ ਦਾ ਸਭ ਤੋਂ ਉੱਪਰ ਵਾਲਾ ਵਿਊ,
ਤੇ ਆ ਜਾਓ ਮੇਰੇ ਨਾਲ ਅਸੀਂ ਉਹ ਤੁਹਾਨੂੰ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਦਿਖਾਇਆ ਸੀ ਨੀਚੋਂ ਇੱਟਾਂ ਲਗਾਉਂਦੇ, ਆਹ ਦੇਖੋ ਲਗਾਉਣ ਤੋਂ ਬਾਅਦ ਇਹ ਨੀਚੋਂ ਲਗਾ ਰਹੇ ਨੇ, ਇਹ ਉੱਪਰੋਂ ਗੇਰੀ ਸਿੱਟੀ ਹੋਈ ਆ ਉਹਨਾਂ ਨੇ, ਇਹ ਬੰਦ ਕਰ ਦੇਣਗੇ ਫਿਰ ਅੱਗ ਲਗਾਉਣਗੇ, ਅੱਗ ਲਗਾਉਣ ਤੋਂ ਬਾਅਦ ਇਹ ਫਿਰ ਪੱਕਦੀਆਂ ਨੇ। ਅੱਛਾ ਵੀ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ ਕਿ ਇੱਕ ਆਹ ਕੋਠਾ ਬਣਿਆ ਹੋਇਆ, ਇਹਦੇ ਵਿੱਚ ਇੱਕ ਹਕੂਮਤ ਦੀ ਤਰਫੋਂ ਇਹ ਬੜੀ ਅੱਛੀ ਚੀਜ਼ ਇਹਨਾਂ ਨੇ ਲਗਾਈ ਹੋਈ ਆ ਕਿ ਜਿਹੜਾ ਚਿਮਨੀ ਦੇ ਵਿੱਚੋਂ ਧੂੰਆਂ ਨਿਕਲਦਾ ਵਾ, ਅਗਰ ਇਹ ਸਿਸਟਮ ਨਾ ਲੱਗਾ ਹੋਵੇ ਤੇ ਜਿਹੜੀ ਆਬੋਹਵਾ ਸਾਡੀ ਬਹੁਤ ਆਲੂਦਾ ਹੁੰਦੀ ਆ। ਇਹਦੇ ਅੰਦਰ ਲੱਗੇ ਹੋਏ ਵੱਡੇ ਪੱਖੇ ਲੱਗੇ ਹੋਏ ਆ ਫੈਨ, ਤੇ ਉਹ ਜਿਹੜਾ ਵਾ ਸਾਡੇ ਆਲੂਦਗੀ ਨੂੰ ਕੰਟਰੋਲ ਕਰਦੇ ਆ। ਉਹ ਜਿਹੜਾ ਧੂੰਆਂ ਚੋਂ ਚਿਮਨੀ ਚੋਂ ਨਿਕਲਦਾ ਵਾ ਉਹ ਵਾਈਟ ਨਿਕਲਦਾ ਵਾ, ਜਿਹਦੇ ਵਜ੍ਹਾ ਸਾਡੀ ਆਬੋਹਵਾ ਆਲੂਦ ਨਹੀਂ ਹੁੰਦੀ। ਇਹ ਪਿੱਛੇ ਬੜਾ ਅੱਛਾ ਇਹਨਾਂ ਨਿਜ਼ਾਮ ਕੀਤਾ ਹੋਇਆ, ਦੇਖੋ ਤੁਸੀਂ ਸੋਲਰ ਸਿਸਟਮ ਲਗਾਏ ਹੋਏ ਆ ਕਿ ਜਦੋਂ ਭੱਠਾ ਚੱਲਦਾ ਵਾ ਨਾਲ ਇਹਨਾਂ ਦਾ ਫੈਨ ਚੱਲਦਾ ਵਾ, ਇਹਦੇ ਵਿੱਚੋਂ ਚਿਮਨੀ ਦੇ ਵਿੱਚ ਜਿਹੜਾ ਧੂੰਆਂ ਨਿਕਲਦਾ ਵਾਈਟ ਨਿਕਲਦਾ, ਉਹਦੀ ਵਜ੍ਹਾ ਸਾਡੀ ਆਬੋਹਵਾ ਜਿਹੜੀ ਆ ਨਾ ਉਹ ਆਲੂਦਾ ਨਹੀਂ ਹੁੰਦੀ, ਤੇ ਇਸ ਕਰਕੇ ਬੜਾ ਅੱਛਾ ਇਹਨੇ ਇੰਤਜ਼ਾਮ ਕੀਤਾ ਹੋਇਆ। ਇਹ ਤੁਸੀਂ ਦੇਖ ਰਹੇ ਹੋ ਜੀ, ਇਹਨੂੰ ਕਹਿੰਦੇ ਆ ਖੁੱਡਾ। ਇਹ ਮਤਲਬ ਭੱਠੇ ਦੇ ਸਾਈਡਾਂ ਤੇ ਕਾਫੀ ਸਾਰੇ ਬਣੇ ਹੁੰਦੇ ਆ, ਇਹਦੇ ਵਿੱਚੋਂ ਧੂੰਆਂ ਆਉਂਦਾ ਵਾ, ਧੂੰਆਂ ਕ੍ਰੋਸ ਹੋ ਕੇ ਜਾਂਦਾ ਵਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਭੱਠਾ ਚਿਮਨੀ ਜਿਹੜੀ ਜਿਹਨੂੰ ਕਹਿੰਦੇ ਆ, ਇਹ ਚਿਮਨੀ ਦੇ ਵਿੱਚ ਜਾਂਦਾ ਵਾ, ਚਿਮਨੀ ਦੇ ਨਾਲ ਲੱਗਾ ਹੋਇਆ ਪੱਖਾ, ਔਰ ਪੱਖਾ ਵਾ ਉਹ ਉਹਨੂੰ ਘੁਮਾਉਂਦਾ ਵਾ, ਘੁਮਾਉਣ ਤੋਂ ਬਾਅਦ ਧੂੰਆਂ ਜਾਂਦਾ ਚਿਮਨੀ 'ਚ, ਉਹ ਫਿਰ ਆਲੂਦਾ ਨਹੀਂ ਹੁੰਦਾ, ਚਿੱਟਾ ਧੂੰਆਂ ਨਿਕਲਦਾ ਵਾ। ਇਹ ਸਾਰੇ ਜਿਹੜੇ ਖੁੱਡੇ ਬਣੇ ਹੋਏ ਆ ਉਹ ਧੂੰਆਂ ਉਹਨੂੰ ਅੱਗੇ ਪਹੁੰਚਾਉਂਦੇ ਆ ਸਪੋਰਟ ਕਰਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਰੀ ਵੀਡੀਓ ਦੇਖੀ, ਅਤੇ ਇਸ ਤਰ੍ਹਾਂ ਦੀ ਮਜ਼ੀਦ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਐਂਡ ਸ਼ੇਅਰ ਕਰੋ। ਸ਼ੁਕਰੀਆ।